सरकार क्यों गंदियां नीतियां दे उतरी हुई है, क्यों परिवार नूं परेशान किया जा दिता, भरा नूं लैके चाकी कुटमार की आ, माता दी भी भतीजी मेरी उहदी भी, ते जिहड़े फोन सी घर वाले दोने मेरी भरजाई का भी लैके फट के उहदा भी नाल ही लैके। माता जी की उम्र कितनी है जी? माता की उम्र 70-75 साल की उम्र आ माता की, ते उहनूं बेचारे तुरिया कोई नहीं जांदा, इहो जिही गंदी हरकत करदे ने फिर पंजाब पुलिस वाले। नहीं, बाबा राजा राज सिंह तो मोहरी नहीं सी सब तो पहला, तुसी मोर्चा ठीक है, तुसी ये कहा भी इत्थे निहंग सिंह अगवाई करनगियां, गुरु ग्रंथ साहिब महाराज जी की हजूरी दे विच असीं झुके अगवाई करांगे, पर बाकी आगुआं नूं नहीं चुकिया, तुहानूं ही क्यों जी? जिहड़ा गुरु ग्रंथ साहिब महाराज चढ़ के आ गया, साढ़े किसी वीर की पगला दी, साढ़े किसी माता उत्ते तशद्द करता, असीं बख्शना कोई नहीं। सरकार ये सोच के आवे, मेरे परिवार नाल चाहे फांसी ते चाढ़ देण, चाहे उन्हां दे गोली मार देण, चाहे जेल छिड़ देण, मैनू कोई परवाह नहीं। तुसीं कहिंदे निहंग सिंघां तों सरकार डरदी है, पर जे आपां होर आगूआं दे परिवार चक्कदे तां मानदे, निहंग सिंघां दे तां परिवार नूं हत्थ पा रही है जी, उह किवें डरदे होगे जी? फिर परिवार नूं हत्थ पाए, मैनू पाउण? मेरे उत्थे परिवार नूं क्यों छेड़दे ने? मैनू पाउण हत्थ? आ बैठा खड़ा, मैनू क्यों नहीं आ के फड़दे? की पाए लगदा उहनूं डर सरकार तों? फड़ लैण जे उहनां दी जुरत आ। उहनूं टॉर्चर कीता, 10 सालां दी भतीजी उहनूं टॉर्चर कीता, गुरु ग्रंथ साहिब महाराज दे जुत्ते पा के पड़ गए, गुरु साहब की बेअदबी करी, वह कौन देगा? वह सारे हिसाब किताब लवेंगे, असं पुलिस वाले से मैं केस करूँगा। दीप बाई ने सच कहा जी भी बेअंत बोचड़ वाले राह से चलू भगवंत मान, उ चल गया। मैं खड़ा इतने आके फड़ देना, फड़न मैं नहीं भजदा, मैं डरदा नहीं, सरकार तो झुकता नहीं है, जिहड़ा कुछ करना कर लेना, चाहे सारे मार देना, मेरे भी गोली मार लेना। आप खड़ा फड़न जी, फड़न आ के गिरफ्तार हो गए, क्यों हो, क्यों दूँ गिरफ्तारी? फौज नहीं इतों हिलती ना, असीं जाइए इत्थे बैठे, आ जाओ फड़ लो। कौमी इंसाफ मोर्चे तो बाबा राजा राज सिंह होरां दे वल्लों प्रैस कॉन्फ्रेंस की गई है, सारी मोर्चे ने प्रैस कॉन्फ्रेंस की है बाबा राजा राज सिंह जी के परिवार के बाबत। इल्ज़ाम बड़े ने, दावा किया गया बाबा जी वल्लों कि उन्होंने परिवार को पंजाब पुलिस के वल्लों चुकया गया, तशद्दुद किया गया, गल की है, क्यों इस तरह होंदा है, गलबात करते हैं। वाहिगुरू जी का खालसा, वाहिगुरू जी की फतेह। बाबा जी की गलबात हुई है जी? देखो कल भी मेरे भरा का फोन आया सीगा मैनू, भी वह कहिंदे ने तुसीं इस 4 दिन चले जाओ, क्यों जाइए? ये गुरु ग्रंथ साहिब महाराज का मोर्चा, सरकार क्यों गंदियां नीतियां दे उतरी हुई है, क्यों परिवार को परेशान किया जा दिता, मैं सारा कुछ दसिया, कल बापू जी ने भी दसिया भी आह कुछ हो रहा, तो अज फिर 1:30 बजे का 2 बजे मैंने फिर फोन आया मेरी भरजाई का, उन्हें दसिया भी तुहाडे भरा नूं लैके चाके कुटमार की आ, माता दी भी भतीजी मेरी उहदी भी, तो जिहड़े फोन सी घर वाले दोने मेरी भरजाई का भी लैके फट के उहदा भी नाल ही लैके। माता जी की उम्र कितनी है जी? माता की उम्र 70-75 साल की उम्र आ माता की, तो उहनूं बेचारे तुरिया कोई नहीं जांदा, इहो जिही गंदी हरकत करदे ने फिर पंजाब पुलिस वाले, तो मैं कहना चाहुंदा भी उहनां नूं क्यों तंग करदे, मैं इत्थे बैठा, मैं कोई भज्जां, मैं लुकियां कोई, इत्थे बैठा फड़ लो आके, मैं कोई कतल नहीं किया, मैं कोई डकैती नहीं करी, मैं कोई चोरी नहीं करी, मैं गुरु ग्रंथ के पंथ के वास्ते इतने लड़ रहा वह के हक सच का मोर्चा लगे हुआ। फिर वो जुत्तियां छने अंदर बड़े ने दरबार के पुलिस वाले, उतों कैमरे खोल के लै गए, कैमरे लगे हुए थे दरबार के थले लगे हुआ सी, क्यों उन्होंने चकन का की मतलब सी? यही सी भी जी उन्होंने एक उत्थे दुर्व्यवहार किया परिवार के नाल, धक्का मुक्की की, जिहड़ा टॉर्चर किया रिकॉर्डिंग हो गया सीगा, वो तां लैके चाके डिलीट करता, भी ये फोटोआं जिहड़ियां ने वीडियो जिहड़ी जनतक करनगे, इह तां इंजीनियर ने रिकवर कर लेनी है जी, वो कर लैण, हुण मैनू नहीं पता उहदे बारे, वो लै गए एक बार जाके वो सारा कुछ डिलीट करने, इहदा मैनू इहदे बारे मैनू पता की रिकॉर्ड होंदा उहदे विच, वो जिहड़ी उन्होंने एक बार लै गए चाके उत्थों, ते साढ़े पिंड दा सरपंच आ पप्पा सिंह, वो पंचायत गई 2-3 घंटिया बाद फिर छड्डिया, भी फिर गल्लां बणाउणा, असीं इत्थों आए चंडीगढ़ तों, चंडीगढ़ तों की करन गए ने एड्डी दूर, ਇੱਥੇ ਆਉਣ ਮੈਨੂੰ ਮਿਲ ਲੈਣ। ਨਹੀਂ, ਬਾਬਾ ਰਾਜਾ ਰਾਜ ਸਿੰਘ ਤਾਂ ਮੋਹਰੀ ਨਹੀਂ ਸੀ ਸਭ ਤੋਂ ਪਹਿਲਾਂ, ਤੁਸੀਂ ਮੋਰਚਾ ਠੀਕ ਹੈ, ਤੁਸੀਂ ਇਹ ਕਿਹਾ ਵੀ ਇੱਥੇ ਨਿਹੰਗ ਸਿੰਘ ਅਗਵਾਈ ਕਰਨਗੀਆਂ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਦੇ ਵਿੱਚ ਅਸੀਂ ਝੁੱਕੇ ਅਗਵਾਈ ਕਰਾਂਗੇ, ਪਰ ਬਾਕੀ ਆਗੂਆਂ ਨੂੰ ਨਹੀਂ ਚੁੱਕਿਆ, ਤੁਹਾਨੂੰ ਹੀ ਕਿਉਂ ਜੀ? ਦੇਖੋ ਐਸੇ ਹੁਣੇ ਬਾਬਾ ਬਲਵਿੰਦਰ ਸਿੰਘ ਮੋਇਆਂ ਦੀ ਮੰਡੀ ਵਾਲੇ ਉਹਦਾ ਭਰਾ ਆਇਆ, ਉਹ ਆਪ ਜੇਲ੍ਹ 'ਚ ਨੇ, ਉਹਨਾਂ ਦਾ ਦਲਪੰਥ ਇੱਥੇ ਬੈਠਾ, ਬਾਬਾ ਕੁਲਵਿੰਦਰ ਸਿੰਘ ਜੀ ਬੈਠੇ ਨੇ, ਉਹਨਾਂ ਨੂੰ ਵੀ ਕਿਹਾ ਅਤੇ ਉਹਨਾਂ ਨੂੰ ਵੀ ਕਿਹਾ ਤੁਸੀਂ ਉੱਥੋਂ ਘੋੜੇ ਵਾਪਸ ਲੈ ਜਾਓ, ਸਾਨੂੰ ਵੀ ਕਿਹਾ ਵੀ ਤੁਸੀਂ ਚਲੇ ਜਾਓ 4 ਦਿਨ, ਮੈਨੂੰ ਸਰਕਾਰ ਐਂ ਦੱਸੇ ਵੀ 4 ਦਿਨ ਸਾਥੋਂ ਕੀ ਕਰਾਊ ਬਾਹਰ ਜਾ ਕੇ,
ਸਾਨੂੰ ਕਿੱਥੇ ਭੱਜਣਾ ਚਾਹੁੰਦੀ ਆ ਉਹਨਾਂ ਦਾ ਮਕਸਦ ਇਹੀ ਆ ਵੀ ਨਿਹੰਗ ਸਿੰਘਾਂ ਤੋਂ ਡਰਦੀ ਆ ਸਰਕਾਰ ਵੀ ਇਹ ਇੱਥੋਂ ਹੋ ਜਾਣ ਜੇ ਇਹਨਾਂ ਦੇ ਬੈਠਿਆਂ 'ਤੇ ਐਕਸ਼ਨ ਕਰਦਾ ਇੱਥੇ ਖੂਨ ਖਰਾਬਾ ਜ਼ਿਆਦਾ ਹੋ ਜੂ ਕਰਾਂਗੇ ਵੀਰ ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਚੜ੍ਹ ਕੇ ਆ ਗਿਆ ਸਾਡੇ ਕਿਸੇ ਵੀਰ ਦੀ ਪਗਲਾ ਸੀ ਸਾਡੇ ਕਿਸੇ ਮਾਤਾ ਉੱਤੇ ਤਸ਼ੱਦਦ ਕਰਦਾ ਅਸੀਂ ਬਖਸ਼ਣਾ ਕੋਈ ਨਹੀਂ ਸਰਕਾਰ ਇਹ ਸੋਚ ਕੇ ਆਵੇ ਅਸੀਂ ਸ਼ਾਂਤੀ ਦੇ ਵਿੱਚ ਬੈਠੇ ਹਾਂ ਹਰੇਕ ਦਾ ਫਰਜ਼ ਬਣਦਾ ਪੀਸਫੁਲੀ ਪ੍ਰੋਟੈਕਟ ਕਰਨ ਦਾ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਬੈਠੇ ਹਾਂ ਕਿਸੇ ਨੂੰ ਅਸੀਂ ਛੇੜਦੇ ਨਹੀਂ ਤੁਸੀਂ ਸਾਡੇ ਬੰਦੀ ਸਿੰਘ ਰਿਹਾ ਕਰੋ ਤੁਸੀਂ ਸਾਨੂੰ ਬੰਦੀ ਬਣਾਉਣਾ ਚਾਹੁੰਦੇ ਹੋ ਤੁਸੀਂ ਸਾਡੇ ਸੰਘ ਕੀ ਸੱਦਣੇ ਸਾਨੂੰ ਬੰਦੇ ਆਪ ਬਣਾਉਣਾ ਚਾਹੁੰਦੇ ਹੋ ਮੈਂ ਪੰਜਾਬ ਦੇ ਲੋਕਾਂ ਨੂੰ ਅਪੀਲ ਕਰਦਾ ਨੌਜਵਾਨਾਂ ਨੂੰ ਹਰਿਆਣੇ ਦਿਆਂ ਨੂੰ ਕਿ ਵਹੀਰਾਂ ਕੱਟ ਕੇ ਆਜੋ ਤੁਹਾਡਾ ਘਰੇ ਬੈਠਣ ਦਾ ਕੋਈ ਸਮਾਂ ਨਹੀਂ ਹੈਗਾ ਮੇਰੇ ਪਰਿਵਾਰ ਨਾਲ ਚਾਹੇ ਫਾਂਸੀ 'ਤੇ ਚਾੜ ਦੇਣ ਚਾਹੇ ਉਹਨਾਂ ਦੇ ਗੋਲੀ ਮਾਰ ਦੇਣ ਚਾਹੇ ਜੇਲ੍ਹ 'ਚ ਛੱਡ ਦੇਣ ਮੈਨੂੰ ਕੋਈ ਪਰਵਾਹ ਨਹੀਂ ਉੱਥੇ ਕੋਈ ਨਾ ਜਾਵੇ ਇੱਥੇ ਆਓ ਤੁਹਾਡੀ ਇੱਥੇ ਲੋੜ ਆ ਮਜ਼ਬੂਤ ਕਰੀਏ ਆਪਾਂ ਮੋਰਚੇ ਦੀ ਚੜ੍ਹਦੀ ਕਲਾ ਰੱਖੀਏ ਕਿਉਂਕਿ ਸਰਕਾਰ ਦੇ ਮਨਸੂਬੇ ਗੰਦੇ ਹੋ ਗਏ ਨੇ ਉਹ ਮੋਰਚੇ ਉੱਤੇ ਕਦੇ ਵੀ ਹਮਲਾ ਕਰ ਸਕਦੀ ਆ ਕਿਉਂ ਉਹ ਨਿਹੰਗ ਸਿੰਘਾਂ ਨੂੰ ਡਰਦੀ ਆ ਇਸ ਕਰਕੇ ਨਿਹੰਗ ਸਿੰਘ ਫੌਜਾਂ ਨੂੰ ਵਾਪਸ ਭੇਜਣਾ ਚਾਹੁੰਦੀ ਆ ਤਾਂ ਕਿ ਅਸੀਂ ਇਸ ਮੋਰਚੇ ਨੂੰ ਚੁਕਾਇਆ ਜਾਵੇ ਨਿਹੰਗ ਸਿੰਘ ਫੌਜ ਨਾ ਵਾਪਸ ਜਾਊਗੀ ਨਾ ਅਸੀਂ ਜਾਵਾਂਗੇ ਇੱਥੇ ਡਟੇ ਬੈਠੇ ਹਾਂ ਅਸੀਂ ਮੋਰਚਾ ਜਿੱਤ ਕੇ ਜਾਵਾਂਗੇ ਬੰਦੀ ਸਿੰਘ ਰਿਹਾ ਕਰਾ ਕੇ ਜਾਵਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਬੇਅਦਬੀਆਂ ਦਾ ਜਿਹੜਾ ਮਸਲਾ ਉਹ ਹੱਲ ਕਰਾ ਕੇ ਜਾਵਾਂਗੇ ਹੁਣ ਆਰ ਪਾਰ ਦੀ ਲੜਾਈ ਆ ਸਾਡੀ ਹੁਣ ਇਦੋਂ ਬਾਅਦ ਅਸੀਂ ਹੋਰ ਕੋਈ ਮੋਰਚਾ ਨਹੀਂ ਲਾਉਣਾ ਅਸੀਂ ਵਾਰ ਵਾਰ ਇਹੀ ਕੰਮ ਕਰਦੇ ਰਹੀਏ ਤੁਸੀਂ ਕਹਿੰਦੇ ਨਿਹੰਗ ਸਿੰਘਾਂ ਤੋਂ ਸਰਕਾਰ ਡਰਦੀ ਹੈ ਪਰ ਜੇ ਆਪਾਂ ਹੋਰ ਆਗੂਆਂ ਦੇ ਪਰਿਵਾਰ ਚੱਕਦੇ ਤਾਂ ਮੰਨਦੇ ਨਿਹੰਗ ਸਿੰਘਾਂ ਦੇ ਤਾਂ ਪਰਿਵਾਰ ਨੂੰ ਹੱਥ ਪਾ ਰਹੀ ਹੈ ਜੀ ਉਹ ਕਿਵੇਂ ਡਰਦੇ ਹੋਗੇ ਜੀ ਫਿਰ ਪਰਿਵਾਰ ਨੂੰ ਹੱਥ ਪਏ ਮੈਨੂੰ ਪਾਉਣ ਮੇਰੇ ਉੱਥੇ ਪਰਿਵਾਰ ਨੂੰ ਕਿਉਂ ਛੇੜਦੇ ਨੇ ਮੈਨੂੰ ਪਾਉਣ ਹੱਥ ਆਹ ਬੈਠਾ ਖੜਾ ਮੈਨੂੰ ਕਿਉਂ ਨਹੀਂ ਆ ਕੇ ਫੜਦੇ ਕੀ ਭੈ ਲੱਗਦਾ ਉਹਨੂੰ ਡਰਨ ਸਰਕਾਰ ਤੋਂ ਫੜਨ ਜੇ ਉਹਨਾਂ ਦੀ ਜ਼ਰੂਰਤ ਆ ਆਪ ਖੜਾ ਫੜਨ ਜੇ ਫੜਨ ਆ ਕੇ ਗ੍ਰਿਫਤਾਰ ਹੋਊਗੇ ਕਿਉਂ ਦਊਂ ਗ੍ਰਿਫਤਾਰੀ ਪਹਿਲਾਂ ਬਰਾਂਟ ਪਰਾਂਟ ਕੈਸੇ ਲੈ ਕੇ ਉੱਥੋਂ ਲੈ ਕੇ ਆਉਣਾ ਮੈਂ ਕੀ ਕਤਲ ਕੀਤਾ ਮੈਂ ਕੀ ਚੋਰੀ ਡਾਕਾ ਕੀਤਾ ਬਰਾਂਟ ਲੈ ਕੇ ਆ ਜਾਣਾ ਫੜ ਕੇ ਲੈ ਜਾਣਾ ਮੈਨੂੰ ਗ੍ਰਿਫਤਾਰ ਕਰਨ ਆ ਜਾਣਾ ਦੇਖ ਲੈਣਾ ਭਗਵੰਤ ਮਾਨ ਸਰਕਾਰ ਤਾਂ ਇਹ ਕਹਿੰਦੀ ਰਹੀ ਹੈ ਜੀ ਵੀ ਸਾਡਾ ਤਾਂ ਕੋਈ ਦੋਸ਼ ਨਹੀਂ ਬੰਦੀ ਸਿੰਘਾਂ ਵਾਲੇ ਮਾਮਲੇ 'ਚ ਤਾਂ ਸੈਂਟਰ ਸਰਕਾਰ ਨੂੰ ਦੇਖਣਾ ਫਿਰ ਭਗਵੰਤ ਮਾਨ ਸਰਕਾਰ ਕਿਉਂ ਇਹਦੇ ਵਿੱਚ ਉਹ ਕਰੀਏ ਭਗਵੰਤ ਮਾਨ ਨੂੰ ਕੀ ਤੁਹਾਡੇ ਪਰਿਵਾਰ ਨੂੰ ਫੜ ਕੇ ਜਾਂ ਤਸ਼ੱਦਦ ਕਰਕੇ ਮਿਲੂਗਾ ਜੀ ਫਿਰ ਇਹ ਕਿਉਂ ਫੜਦੇ ਨੇ ਫਿਰ ਸਰਕਾਰ ਦੱਸੇ ਫੜਿਆ ਜਾਂ ਨਹੀਂ ਸਰਕਾਰ ਦੱਸੇ ਕਿਉਂ ਗਈ ਉੱਥੇ ਪੁਲਿਸ ਦੱਸੇ ਕੱਲ ਨੂੰ ਕਿਤੇ ਹੁਣ ਆਹ ਇਲਜ਼ਾਮਾਂ ਤੋਂ ਬਾਅਦ ਉੱਧਰੋਂ ਪੁਲਿਸ ਨਾਲ ਕਿਤੇ ਕੋਈ ਪ੍ਰੈਸ ਕਾਨਫਰੰਸ ਕਰਦੇ ਵੀ ਅਸੀਂ ਤਾਂ ਇਸ ਕਾਰਨ ਕਰਕੇ ਫੜਿਆ ਸੀ ਜੇ ਤਾਂ ਮੋਰਚੇ ਨਾ ਬਣਾਉਣ ਲੱਗੇ ਜੀ ਕੋਈ ਤੁਹਾਨੂੰ ਫੋਨ ਆਇਆ ਜੀ ਕਿਸੇ ਨੇ ਕਿਹਾ ਵੀ ਹਾਂ ਪੁਲਿਸ ਨੇ ਕਿਹਾ ਤੁਹਾਨੂੰ ਵੀ ਇੱਥੋਂ ਮੇਰੇ ਕੋਲ ਰਿਕਾਰਡਿੰਗਾਂ ਪਈਆਂ ਨੇ ਮੈਂ ਜਦ ਕਰ ਦੂੰਗਾ ਕਰਨ ਪੁਲਿਸ ਵਾਲੇ ਕੀ ਕਰਦੇ ਨੇ ਮੇਰੇ ਉੱਤੇ ਦਬਾਅ ਪਾਉਂਦੇ ਨੇ ਇੱਕੋ ਇੱਕ ਇਹਦਾ ਕਾਰਨ ਵੀ ਅਸੀਂ ਮੋਰਚਾ ਚੁਕਾਵਾਂਗੇ ਫੌਜ ਨਹੀਂ ਇੱਥੋਂ ਹਿਲਦੀ ਨਾ ਅਸੀਂ ਜਾਈਏ ਇੱਥੇ ਬੈਠੇ ਆ ਜਾਓ ਫੜ ਲਓ ਆ ਕੇ ਮੈਂ ਤਾਂ ਕਹਿਣਾ ਤੁਹਾਨੂੰ ਘਰੇ ਐਟੀਟਿਊਡ ਚੰਡੀਗੜ੍ਹ ਤੋਂ ਚੱਲ ਕੇ ਘਰੇ ਚਲੇ ਗਏ ਚੰਡੀਗੜ੍ਹ ਨੇੜੇ ਆ ਕਿ ਉਹ ਘਰ ਨੇੜੇ ਆ ਦੱਸੋ ਮੈਂ ਕਿੱਥੇ ਭੱਜ ਗਿਆ ਆ ਜਾਓ ਫੜ ਲਓ ਮੈਂ ਤਾਂ ਕਹਿੰਦਾ ਫੜੋ ਗ੍ਰਿਫਤਾਰ ਤਾਂ ਕਰੋ ਪਰਿਵਾਰ ਨੂੰ ਨਾ ਤੰਗ ਕਰੋ ਮੇਰੀ ਮਾਂ ਦਾ ਕੀ ਕਸੂਰ ਸੀ ਉਹਨੂੰ ਟੋਰਚਰ ਕੀਤਾ 10 ਸਾਲਾਂ ਦੀ ਭਤੀਜੀ ਉਹਨੂੰ ਟੋਰਚਰ ਕੀਤਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜੁੱਤੇ ਪਾ ਕੇ ਪੜ ਗਏ ਗੁਰੂ ਸਾਹਿਬ ਦੀ ਬੇਅਦਬੀ ਕਰੀ ਉਹ ਕੌਣ ਦੇਊਗਾ ਉਹ ਸਾਰੇ ਹਿਸਾਬ ਕਿਤਾਬ ਲਵਾਂਗੇ ਅਸੀਂ ਪੁਲਿਸ ਵਾਲਿਆਂ 'ਤੇ ਮੈਂ ਕੇਸ ਕਰੂੰਗਾ ਜਿਹੜਾ ਹੋਇਆ ਮਾਮਲੇ 'ਚ ਕੇਸ ਕਰੂੰਗੇ ਕਰਾਂਗੇ ਕੇਸ ਸਾਰਿਆਂ ਨੂੰ ਚੁਣੂੰਗਾ ਜਿੰਨੇ ਉੱਥੇ ਗਏ ਨੇ ਜਿਹੜੀ ਉਹਨਾਂ ਨੇ ਬੇਅਦਬੀ ਕੀਤੀ ਆ ਜਾ ਕੇ ਕਾਹਦੇ ਵਾਸਤੇ ਬੇਅੰਤ ਦੀਪ ਬਾਈ ਨੇ ਸੱਚ ਕਿਹਾ ਸੀ ਵੀ ਬੇਅੰਤ ਬੋਚੜ ਵਾਲੇ ਰਾਹ 'ਤੇ ਚੱਲੂ ਭਗਵੰਤ ਮਾਨ ਉਹੀ ਚੱਲ ਗਿਆ ਉਹ ਵੀ ਇਸੇ ਹੀ ਕੰਮ 'ਤੇ ਸੀ ਸਿੰਘਾਂ ਦੇ ਪਰਿਵਾਰਾਂ ਨੂੰ ਚੱਕਣਾ ਤੀਆਂ ਪੈਣਾਂ ਦੀ ਬੇਪਤੀ ਕਰਨੀ ਉਸ ਵੇਲੇ ਵੀ ਹੁੰਦਾ ਸੀ ਅੱਜ ਫਿਰ ਉਸੇ ਸੋਚ 'ਤੇ ਚੱਲ ਪਿਆ ਦੀਪ ਬਾਈ ਦੇ ਇੱਕ ਇੱਕ ਬੋਲ ਸੱਚ ਆ ਜੋ ਉਹਨੇ ਕਿਹਾ ਮੈਂ ਭਗਵੰਤ ਮਾਨ ਨੂੰ ਕਹਿਣਾ ਚਾਹੁੰਦਾ ਤੈਨੂੰ ਅਸੀਂ ਵੀ ਵੋਟਾਂ ਪਾਈਆਂ ਨੇ ਸਰਕਾਰ ਬਣਾਈ ਹੈ ਆਹ ਸਾਰੇ ਪੰਜਾਬ ਨੇ ਵੋਟਾਂ ਪਾ ਕੇ ਤੈਨੂੰ 90 ਬੰਦੇ ਤੇਰੇ ਐਵੇਂ ਹੀ ਜਿੱਤ ਗਏ ਵੋਟਾਂ ਨਾਲ ਜਿੱਤੇ ਨੇ ਜੇ ਵੋਟਾਂ ਪਾ ਕੇ ਤੈਨੂੰ ਕੁਰਸੀ 'ਤੇ ਬਿਠਾ ਸਕਦੇ ਨੇ ਸਮਾਂ ਦੂਰ ਨਹੀਂ ਜੋ ਤੇਰੀ ਪਲਟੀ ਕਰ ਦੇਣਗੇ ਇੱਥੇ ਹੀ ਫਿਰ ਤੂੰ ਨਾਟਕਾਂ ਦੇ ਵਿੱਚ ਹੀ ਕੰਮ ਕਰਦਾ ਫਿਰੇਗਾ ਫਿਰ ਤੂੰ ਮੁੱਖ ਮੰਤਰੀ ਦੀ ਕੁਰਸੀ ਦੇ ਲਾਇਕ ਨਹੀਂ ਛੱਡਣਗੇ ਤੈਨੂੰ ਲੋਕ ਇਹ ਸਾਰਿਆਂ ਦੇ ਮਨਾਂ ਦੇ ਵਿੱਚ ਵੱਸ ਗਿਆ ਵਾ ਪਰ ਪੁਲਿਸ ਨੇ ਤਾਂ ਇੱਕ ਕਾਨਫਰੰਸ ਕੀਤੀ ਸੀ ਪਿੱਛੇ ਜਿਹੜਾ ਜਦੋਂ ਮਾਰਚ ਹੋਇਆ ਜੀ ਸਾਰਾ ਉਹ ਜਦੋਂ ਸੀਐਮ ਦੀ ਕੋਠੀ ਵੱਲ ਜਾਂਦੇ ਉਹ ਕਹਿੰਦੇ ਜੀ ਕੁਝ ਤਾਂ ਨਿਹੰਗ ਸਿੰਘ ਦੇ ਬਾਣੇ ਦੇ ਵਿੱਚ ਗੁੰਡੇ ਇੱਥੇ ਬੈਠੇ ਨੇ ਜਿਨ੍ਹਾਂ ਦੇ ਵੱਲੋਂ ਸਾਰਾ ਕੁਝ ਕੀਤਾ ਜਾ ਰਿਹਾ ਜੀ ਕੋਈ ਗੱਲ ਨਹੀਂ ਸਾਨੂੰ ਆਹ ਦੱਸੇ ਲੋਕ ਗੁੰਡਿਆਂ ਸੀ ਗੁੰਡੇ ਉਹਨਾਂ ਨੂੰ ਕਿਹਾ ਜਾਂਦਾ ਕਿਸੇ ਧੀ ਪੈਣ ਨੂੰ ਛੇੜਨਾ ਕਿਸੇ ਦਾ ਸਮਾਨ ਚੱਕ ਲਿਆਉਣ ਜਾ ਕੇ ਘਰੇ ਡਾਕਾ ਮਾਰਨ ਅਸੀਂ ਕਰਦਾ ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਲੈਣ ਵਾਸਤੇ ਬੈਠੇ ਹਾਂ ਅਸੀਂ ਬੰਦੀ ਸਿੰਘ ਛਡਾਉਣ ਵਾਸਤੇ ਹੁਣ ਗੁੰਡੇ ਇਹ ਨੇ ਜਿਹੜੇ ਸਾਡੀਆਂ ਪੰਗਾਂ ਲਾਉਂਦੇ ਨੇ ਜਿਹੜੀਆਂ ਸਾਡੀਆਂ ਧੀਆਂ ਭੈਣਾਂ ਨੂੰ ਕੁੱਟਦੇ ਨੇ ਜਿਹੜੇ ਸਾਡੇ ਬਜ਼ੁਰਗਾਂ ਨੂੰ ਕੁੱਟਦੇ ਨੇ ਇਹ ਗੁੰਡੇ ਨੇ ਜੇ ਇਹਨਾਂ ਨੇ ਸਾਡੀਆਂ
ਬਜ਼ੁਰਗਾਂ ਦੀਆਂ ਪੱਗਾਂ ਲਾਹੀਆਂ, ਜੇ ਸਾਡੇ ਬਜ਼ੁਰਗਾਂ ਨੂੰ ਕੁੱਟਿਆ ਤਾਂ ਤੁਸੀਂ ਵੀਡੀਓ ਵਿੱਚ ਦੇਖ ਸਕਦੇ ਹੋ, ਮਾਈਆਂ ਕੁੱਟੀਆਂ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਅਜੇ ਵੀ ਜ਼ਖਮ ਨੇ ਜਿਹੜੇ ਨੌਜਵਾਨ ਨੇ ਪਲਾਸਟਰ ਕਰਾਈ ਫਿਰਦੇ ਨੇ। ਅੱਜ ਤੁਹਾਡੇ ਪਰਿਵਾਰ ਦੇ ਉੱਤੇ ਗੱਲ ਆਈਏ, ਜੇ ਕੱਲ ਨੂੰ ਕਿਸੇ ਹੋਰ ਦੇ ਪਰਿਵਾਰ ਨਾਲ ਹੁੰਦੀ ਤਾਂ ਵੀ ਇੰਨੀ ਜ਼ੁਰਤ ਨਾਲ ਹੀ ਬਾਬਾ ਰਾਜਾ? ਬਿਲਕੁਲ ਬਿਲਕੁਲ, ਮੈਂ ਕਹਿੰਦਾ ਮੇਰੇ ਪਰ ਕੋਈ ਨਾ ਜਾਵੇ, ਨਾ ਜਾਵੇ ਕੋਈ, ਮਗਰ ਮੈਂ ਜਦੋਂ ਕਹਿੰਦਾ ਵੀ ਉੱਥੇ ਨਾ ਜਾਓ ਇੱਥੇ ਆਓ, ਇੱਥੇ ਆਓ, ਮੇਰੇ ਪਰਿਵਾਰ ਨੂੰ ਜਦੋਂ ਮੈਂ ਕਹਿੰਦਾ ਵੀ ਗੋਲੀ ਮਾਰ ਦੇਣਾ, ਜੇਲ੍ਹ 'ਚ ਪਾ ਬੰਦ ਕਰ ਦੇਣਾ, ਜਿਹੜਾ ਕੁਛ ਕਰਨਾ ਸਰਕਾਰ ਕਰ ਲਏ, ਇੱਥੇ ਇੱਥੇ ਆਓ, ਸਾਨੂੰ ਆਹ ਮੋਰਚਾ ਬਚਾਉਣਾ, ਇੱਥੋਂ ਕੀ ਡਰ ਲੱਗਦਾ ਇਹਨਾਂ ਨੂੰ, ਮੈਂ ਖੜਾ ਇੱਥੇ ਆ ਕੇ ਫੜ ਲੈਣ, ਫੜਨ, ਮੈਂ ਨਹੀਂ ਭੱਜਦਾ, ਮੈਂ ਡਰਦਾ ਨਹੀਂ ਸਰਕਾਰ ਤੋਂ, ਝੁਕਦਾ ਨਹੀਂ ਹੈਗਾ, ਜਿਹੜਾ ਕੁਛ ਕਰਨਾ ਕਰ ਲੈਣ, ਚਾਹੇ ਸਾਰਿਆਂ ਨੂੰ ਮਾਰ ਦੇਣਾ, ਮੇਰੇ ਵੀ ਗੋਲੀ ਮਾਰਨ ਲੈਣ। ਮੈਂ ਗੁਰੂ ਗ੍ਰੰਥ ਅਤੇ ਪੰਥ ਵਾਸਤੇ ਹਮੇਸ਼ਾ ਲੜਦਾ ਰਹੂੰਗਾ, ਨਾ ਮੈਂ ਸਰਕਾਰ ਅੱਗੇ ਝੁਕਿਆ, ਨਾ ਮੈਂ ਡਰਿਆ, ਨਾ ਮੈਂ ਭੱਜਣਾ, ਆ ਖੜਾ ਜਿਹਨੇ ਫੜਨਾ ਫੜ ਲਓ। ਬਿਲਕੁਲ, ਸੋ ਇਹ ਸੀ ਬਾਬਾ ਰਾਜਾ ਰਾਜ ਸਿੰਘ ਜਿਨ੍ਹਾਂ ਦੇ ਵੱਲੋਂ ਕਿਹਾ ਗਿਆ ਕਿ ਪੁਲਿਸ ਵੱਲੋਂ ਲਗਾਤਾਰ ਇਹ ਦਬਾਅ ਪਾਇਆ ਜਾ ਰਿਹਾ ਸੀਗਾ ਵੀ ਇਸ ਮੋਰਚੇ ਤੋਂ ਤੁਸੀਂ ਚਲੇ ਜਾਓ, ਘੋੜੇ ਲੈ ਕੇ ਚਲੇ ਜਾਓ, ਪਰ ਉਸਦੇ ਬਾਵਜੂਦ ਵੀ ਜਿਹੜਾ ਹੈਗਾ ਇਹ ਉਹਨਾਂ ਦੇ ਪਰਿਵਾਰ ਨੂੰ ਫੜਿਆ ਗਿਆ। ਦਾਅਵਾ ਇਹ ਵੀ ਕੀਤਾ ਗਿਆ, ਇਲਜ਼ਾਮ ਵੱਡੇ ਨੇ ਕਿ ਤਸ਼ੱਦਦ ਵੀ ਕੀਤਾ ਗਿਆ ਅਤੇ ਨਾਲ ਹੀ ਸੀਸੀਟੀਵੀ ਫੁਟੇਜ ਜਿਹੜੀਆਂ ਸੀਗੀਆਂ ਉਹ ਆਪਣੇ ਨਾਲ ਪੁਲਿਸ DVR ਵਗੈਰਾ ਲੈ ਗਈ ਹੈ, ਪਰ ਇਸ ਮਾਮਲੇ ਦੇ ਵਿੱਚ ਹਾਲੇ ਪੁਲਿਸ ਦਾ ਪੱਖ ਸਾਹਮਣੇ ਆਉਣਾ ਬਾਕੀ ਹੈ। ਇਸ ਮਾਮਲੇ ਦੇ ਵਿੱਚ ਪੁਲਿਸ ਕੀ ਸਪਸ਼ਟ ਕਰਦੀ ਹੈ, ਸਥਿਤੀ ਕੀ ਸਪਸ਼ਟ ਕਰਦੀ ਹੈ, ਅਤੇ ਜੇਕਰ ਅਜਿਹਾ ਹੋਇਆ ਤਾਂ ਅਜਿਹਾ ਕਿਉਂ ਕੀਤਾ ਗਿਆ, ਜਿਹੜੇ ਲੋਕ ਇਸ ਮੋਰਚੇ ਦੇ ਵਿੱਚ ਨੇ ਉਹਨਾਂ ਦੇ ਉੱਤੇ ਕਿਸੇ ਤਰ੍ਹਾਂ ਦਾ ਪਰਚਾ ਜਾਂ ਉਹਨਾਂ ਨੂੰ ਕਾਬੂ ਕਿਉਂ ਨਹੀਂ ਕੀਤਾ ਗਿਆ ਜਾਂ ਉਹਨਾਂ ਨੂੰ ਗ੍ਰਿਫਤਾਰ ਕਿਉਂ ਨਹੀਂ ਕੀਤਾ ਗਿਆ, ਜਿਵੇਂ ਬਾਬਾ ਰਾਜਾ ਰਾਜ ਸਿੰਘ ਨੇ ਕਿਹਾ ਕਿ ਮੈਨੂੰ ਫੜਿਆ ਜਾਵੇ, ਮੇਰੇ ਪਰਿਵਾਰ ਦਾ ਕੀ ਦੋਸ਼ ਹੈ? ਪਰ ਇਸ ਮਾਮਲੇ ਦੇ ਵਿੱਚ ਹਾਲੇ ਤੀਕਰ ਪੁਲਿਸ ਦਾ ਜਦੋਂ ਤੱਕ ਪੱਖ ਨਹੀਂ ਕਲੀਅਰ ਹੁੰਦਾ ਉਦੋਂ ਤੱਕ ਸਥਿਤੀ ਸਪਸ਼ਟ ਨਹੀਂ ਹੋਵੇਗੀ। ਫਿਲਹਾਲ ਪੂਰੇ ਕੌਮੀ ਇਨਸਾਫ ਮੋਰਚੇ ਦੇ ਵੱਲੋਂ ਇਸ ਘਟਨਾ ਦੀ ਸਖਤ ਸ਼ਬਦਾਂ 'ਚ ਨਿਖੇਧੀ ਕੀਤੀ ਗਈ ਹੈ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, ਪੰਜਾਬੀ ਲੋਕ ਚੈਨਲ।